सत श्री अकाल दोस्तों और अपने पुराने साथी देसराज जी तो अज तो फिर नवी यात्रा शुरू कर जा रहे हैं। अपना इन्हों के नाल करांगे गलबात और नाल इन्हों के जिहड़े हैगे ने इस बार एक नवे होर राइडर ने तुहाडा की शुभ नाम भाई जी? जगमीत सिंह जी। हाँ, ये जगमीत सिंह पिंड माइसरखाना जिला बठिंडा तो ये नवी यात्रा शुरू कर जा रहे हैं। आप इन्हों करते हैं गलबात तो देसराज जी की प्रोग्राम है हुण तुहाडा? बस जी थोड़ा दोबारा फिर दिल कराया जी, चलो होर कुछ वेखदे आं, नवा वेखदे आं कुछ ते फिर कीती है जो बठिंडे तो चल रहे हैं अगे मुक्तसर साहब होंदे हुए। अच्छा, ते हुसैनी वाला भगत सिंह जी नूं जाके नस्तवी, उस तो बाद अगे अमृतसर, अमृतसर तो जम्मू कश्मीर। अच्छा, ते अपना कारगिल ते फिर उपर होंदे हुए लेह लद्दाख। लेह लद्दाख हां, ते उत्तराखंड। अच्छा, वापसी वेले मनाली रही है ते उत्तराखंड पहुंचे। हां जी हां हां, ठीक है। और आप किन्ने क दिनों दा समां तो मन के चलदे लगूगा? मन लगदा है वी 2 महीने लग जांदे। 2 महीने दा है गया? हां जी, ठीक है। मतलब इस दे विच तुसीं पंजाब तो बाद मतलब हिमाचल कश्मीर जम्मू ते एक उत्तराखंड। हां जी हां, ये कवर करोगे? हां जी हां, ते उस तो बाद मतलब तुसीं करे एक बार वापसी कर आओगे? हां जी हां, ठीक है। तां आप दूजे भाई जी उन्होंने नाल भी करदे आं गलबात। चलो आप कर गुरप्रीत जी। हां जी गुरप्रीत जी, अज साथी चले ने यात्रा ते, की कहना चाहोगे? बहुत वधिया उद्यम है जी। असल च एहो जे जेडे उद्यम है यही सानू तोरी रखदे आ, इह सानू पॉजिटिव पासे लाउंदे आ, मां कुदरत नाल जोड़दे आ, जेडे माड़े काम उहनां तों दूर रखदे आ, नशियां तों जां होर किसे भी किस्म तों। जेडे जेडे पैर पैडल चलाउंदे आ उह पैर किसे दे ठुड्डे नहीं मार सकदे, ते इह ऐल कह लो भी इंस्पीरेशन है। बाकी जेडे असी घर च बैठे आ, सेहत नाल तां इहदा सिद्धा संबंध हैगा ही है ना। गुरदास मान दा भी आया सी गाना कल्ला साइकल ते, तां साइकल राइड अपने आप च कई तरह नाल बेनीफिटरी है। एक तां सेहत लई तुहाडे लई है ना, नंबर दो वातावरण लई, प्रदूषण नहीं हुंदा इहदे नाल। नंबर तीन एक बहुत वधिया मुहब्बत दा मैसेज छड़दी है, जिवें इह जा रहे है इह इत्थों दा सभ्याचार नाल संबंध रखदे आ, पंजाब दे पर्टिकुलरली मालवा दे सभ्याचार नाल संबंध रखदे आ। इह जदों जाणगे होर थावां ते तां इत्थों दा मुहब्बत इत्थों दी लै के जाणगे, उत्थों दी लै के होणगे। जिहड़े लोकां नूं फॉर एग्जाम्पल इह जदों तां तुसीं कार च जांदे हो, तां असीं कार च फॉर एग्जाम्पल श्रीनगर भी गए कार च जां ट्रेन च जां किसे होर मोड नाल जहाज ते, तां असीं विचला सारा कुछ छड्ड दिंदे आ। जदों साइकल ते जांदे आ तां असीं राह दे सारे लोकां नाल, जीव जंतुआं नाल, बनस्पति नाल गल्लां करदे जांदे आ, तां उहनां नाल इहनां दा बहुत वधिया संबंध बणूगा। बिलकुल, ਉਹ ਜਿਵੇਂ ਤੁਸੀਂ ਵੀ ਗਏ ਸੀ ਮੋਟਰਸਾਈਕਲ ਸੇ ਤਾਂ ਤੁਸੀਂ ਉੱਥੇ ਗੱਲਾਂ ਕਰਦੇ ਸੀ ਲੋਕਾਂ ਨਾਲ, ਉਹਨਾਂ ਨੂੰ ਪੰਜਾਬ ਬਾਰੇ ਹੋ ਸਕਦਾ ਕਦੇ ਕਿਸੇ ਨੇ ਟੀਵੀ ਚ ਦੇਖਿਆ ਹੋਵੇ, ਸੁਣਿਆ ਹੋਵੇ। ਬਿਲਕੁਲ, ਜਾਂ ਕਿਤੇ ਕਿਸੇ ਨੇ ਗਾਂਹ ਜਿਹੜਾ ਇੱਧਰ ਘੁੰਮ ਕੇ ਗਿਆ ਉਹਨੇ ਦੱਸੀ ਹੋਵੇ ਗੱਲ, ਪਰ ਜਦੋਂ ਲਾਈਵ ਆਪ ਦੇਖਦੇ ਆ ਉਹ ਦੋ ਸਰਦਾਰ ਬੰਦਿਆਂ ਨੂੰ ਦੇਖਣਗੇ, ਉਹ ਇਹ ਉਹਨਾਂ ਨੂੰ ਦੇਖਣਗੇ, ਗੱਲਾਂ ਕਰਨਗੇ ਇੱਕ ਦੂਜੇ ਨਾਲ ਔਖੀਆਂ ਸੌਖੀਆਂ, ਹੈ ਨਾ, ਪੰਜਾਬੀ ਹਿੰਦੀ ਟੁੱਟੀ ਫੁੱਟੀ ਨਾਲ ਆਪਾਂ ਜਦੋਂ ਪੰਜਾਬੀ ਬੰਦੇ ਐਂ ਕਰਦੇ ਆ ਜਨਰਲੀ ਗੱਲ, ਬਿਲਕੁਲ, ਤਾਂ ਉਹ ਇੱਕ ਵੱਖਰਾ ਇੱਕ ਦੂਜੇ ਨਾਲ ਸੰਬੰਧ ਸਥਾਪਿਤ ਹੁੰਦਾ। ਜਿਹੜੀ ਇਸ ਕੰਟਰੀ ਦੀ ਖੂਬਸੂਰਤੀ ਵੀ, ਇਸ ਦੇਸ਼ ਦੀ ਖੂਬਸੂਰਤੀ ਵੀ ਹੈ ਕਿ ਜਿਹੜੀ ਯੂਨਿਟੀ ਇਨ ਡਾਇਵਰਸਿਟੀ ਵਾਲੀ ਗੱਲ ਹੈ, ਉਹ ਉਹਨੂੰ ਇਹੋ ਜਿਹੜੇ ਸਫ਼ਰ ਹੈ, ਇਹੋ ਜਿਹੜੇ ਉੱਦਮ ਹੈ, ਉਹ ਬਹੁਤ ਜੋ ਅੱਜ ਦੇ ਦੌਰ ਚ ਜੋ ਮਾਹੌਲ ਚੱਲ ਰਿਹਾ ਨਾ, ਉਹਦੀ ਕਾਟ ਇਹੋ ਜਿਹੀਆਂ ਗੱਲਾਂ, ਇਹ ਸਾਂਝ ਪੈਦਾ ਕਰਨ ਵਾਲੀਆਂ ਗੱਲਾਂ। ਮੈਂ ਬਹੁਤ ਸ਼ੁਭ ਇਛਾਵਾਂ ਦਿੰਦਾ ਦੋਨੇ ਵੀਰਾਂ ਨੂੰ ਕਿ ਇਹ ਮੁਹੱਬਤ ਦਾ ਇਹ ਸਫ਼ਰ, ਇਹ ਬੜਾ ਸੋਹਣਾ ਪੈਗਾਮ ਵੀ ਲੈ ਕੇ ਚੱਲਿਆ ਹੈ, ਧੀਆਂ ਨੂੰ ਬਚਾਉਣ ਬਾਰੇ, ਰੁੱਖਾਂ ਨੂੰ ਬਚਾਉਣ ਬਾਰੇ ਪੈਗਾਮ ਨਾਲ ਲੈ ਕੇ ਚੱਲਿਆ। ਇਹ ਜਿਹੜਾ ਇਹਨਾਂ ਦੇ ਸਫ਼ਰ ਦਾ ਮੋਟੋ ਹੈ ਉਹ ਬੜਾ ਖੂਬਸੂਰਤ ਹੈ। ਜਿਵੇਂ ਤੁਹਾਡਾ ਵੀ ਮੋਟੋ ਬਹੁਤ ਸੋਹਣਾ ਸੀਗਾ, ਹੈ ਨਾ, 550 ਸਾਲ ਵਾਲਾ ਤੇ ਮਾਨਵਤਾ ਵਾਲਾ, ਉਵੇਂ ਇਹਨਾਂ ਦਾ ਵੀ ਬਹੁਤ ਮਾਨਵਤਾ ਵਾਲਾ, ਕੁੜੀਆਂ ਤੇ ਰੁੱਖਾਂ ਦੀ ਗੱਲ ਕਰ ਰਹੇ।
और एक गुरप्रीत जी जिवे जे ने पोलीटिशन ये अपने पंजाबियों कहते कि भी नशेड़ी ने 75% नशा करते हैं तो हूँ ये जे ने नौजवान ये चले ने देखो साइकिलिंग की कहना चाहोगे ये तो कई बार मिथ भी सिरजन वाली गल हो जाती है किसी बारे जनरलाइज टर्म सैट कर दें आप के आ पूरी दी पूरी कम्युनिटी इदा दी है इस च भी कोई दो राय नहीं कि नशा हैगा पर एहो जे उदम ही उस चीज नू खत्म कर सकते हैं है ना ते पंजाबियां ने ता खैर आपदा लोहा बहुत बार मनवाया ते हुण भी मनवा रहे है भावे ओ स्पोर्ट्स होण भावे ओ देश दियां सरहदां ते होवे है ना किसी पासे होवे इह बहुत पॉजिटिव चल रहे है ते हुणे जदों एडा वड्डा अंदोलन होया सी दिल्ली दियां बरूहां ते उदों इन्हां ने दिखाता सी कि भाई ये कुछ भी कर सकते अज भी दम रखते पंजाबी कौम है जिहड़ी ये बिलकुल बहुत वधिया है हिम्मती है लोग इन्होंने उस दौर दे विच जदों अंग्रेजां दा टाइम सी उन्होंने जिथे भी मारू स्थलां नू जां बंजर जमीनां नू हरियावल भरपूर बनाउणा सी उत्थे पंजाबियां नू जमीन दे दिंदे सीगे मुफ्त दे भाव उन्हां नू पता सी वी इन्हां ने इहनू वाह के हरा कर देना ते अज भी हैगा उन्ना ही दम है ते ताई ਬਾਈ ਹੁਣਾਂ ਦੀਆਂ ਲੱਤਾਂ ਚ ਉਨਾ ਦਮ ਹੈ ਤੇ ਜ਼ਹਿਨ ਦੇ ਵਿਚ ਉਨੀ ਮਜਬੂਤੀ ਹੈ ਜਿਵੇਂ ਇਹ ਬਾਈ ਹੁਣੀ ਰਿਟਾਇਰਮੈਂਟ ਤੋਂ ਬਾਅਦ ਮਤਲਬ ਕਹਿ ਲੋ ਸਫ਼ਰ ਸ਼ੁਰੂ ਕੀਤਾ ਇਹਨਾਂ ਨੇ ਏਜ ਇਹਨਾਂ ਦੀ 60+ ਹੈ ਪਰ ਮੈਨੂੰ ਲੱਗਦਾ ਕਿਸੇ ਵੀ 18 ਦੇ ਮੁੰਡੇ ਨੂੰ ਵੀ ਟੱਕਰ ਦਿੰਦੇ ਆ ਇਹ ਬਿਲਕੁਲ ਜੇ ਇਹ ਕਰ ਸਕਦੇ ਆ ਤਾਂ ਫਿਰ ਬਾਕੀ ਕਿਉਂ ਨੀ ਕਰ ਸਕਦੇ ਹਨਾ ਉਹ ਵੀ ਕਰ ਸਕਦੇ ਆ ਤੇ ਇਹਨਾਂ ਦੀ ਇੰਸਪੀਰੇਸ਼ਨ ਨਾਲ ਹੀ ਇਹ ਵੀਰ ਜਵਾਨ ਹੈ ਵੀ ਚੱਲਿਆ ਹਨਾ ਤੇ ਇਹ ਜਿਹੜੀ ਮੈਂ ਹੁਣੇ ਕਹਿ ਕੇ ਹਟਿਆ ਵੀ ਜੇ ਇਹ ਕਰ ਸਕਦੇ ਤਾਂ ਜਵਾਨ ਵੀ ਕਰ ਸਕਦਾ ਤੇ ਇਹਦੀ ਲਾਈਵ ਐਗਜ਼ਾਮਪਲ ਪਈ ਹੈ ਵੀ ਇਹ ਨਾਲ ਚੱਲੇ ਹਨ ਬਿਲਕੁਲ ਬਿਲਕੁਲ ਦੇਖੋ ਮੋਟੀਵੇਸ਼ਨ ਤੁਹਾਡੇ ਸਾਹਮਣੇ ਹੈ ਮਤਲਬ ਪਹਿਲਾਂ ਦੇਸ ਰਾਜ ਜੀ ਗਏ ਤੇ ਇਹ ਹੁਣ ਬਾਈ ਜੀ ਇਹਨਾਂ ਦੇ ਨਾਲ ਜਿਵੇਂ ਕਹਿੰਦੇ ਵੀ ਦੀਵੇ ਤੋਂ ਅੱਗੇ ਦੀਵਾ ਲੱਗਦਾ ਹੈਗਾ ਤਾਂ ਤੁਹਾਡੀ ਉਮਰ ਕਿੰਨੀ ਹੈ ਬਾਈ ਜੀ 27 ਸਾਲ ਹੈ ਜੀ ਅੱਛਾ ਤਾਂ ਤੁਸੀਂ ਫਿਰ ਇਹਨਾਂ ਨੂੰ ਦੇਖ ਕੇ ਮੋਟੀਵੇਟ ਹੋਏ ਹੋ ਦੇਸ ਰਾਜ ਜੀ ਨੂੰ ਇਹਨਾਂ ਨੂੰ ਦੇਖ ਕੇ ਨਾਲ ਜੀ ਅੱਛਾ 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 ਅੱਜ ਤੱਕ ਕਿਤੇ ਗਏ ਨਹੀਂ ਸੀਗੇ ਟੂਰ ਜੀ ਅੱਜ ਪਹਿਲਾ ਟੂਰ ਇਹਨਾਂ ਦੇ ਨਾਲ ਹੀ ਕੱਢ ਰਹੇ ਹਾਂ ਚਲੋ ਚਲੋ ਇਹਦੇ ਲਈ ਪ੍ਰੈਕਟਿਸ ਕਿੰਨੀ ਕੀਤੀ ਹੈ ਤੁਸੀਂ ਜੇ ਬਾਕੀ ਜਿਹੜੇ ਦੋਸਤ ਦੇਖ ਰਹੇ ਆ ਜੇ ਉਹ ਜਾਣਾ ਚਾਹੁਣ ਤਾਂ ਹਾਂਜੀ ਸਾਨੂੰ 1 ਮਹੀਨਾ ਹੋ ਗਿਆ ਜੀ ਪ੍ਰੈਕਟਿਸ ਕਰਦੇ ਨੂੰ ਤੇ ਡੇਲੀ ਐ ਮਨ ਕੇ ਲੋ ਵੀ 30-35 ਕਿਲੋਮੀਟਰ ਦੀ ਕੱਢਦੇ ਸੀਗੇ ਓਕੇ ਤੇ ਮਤਲਬ ਸਟੈਮਿਨਾ ਬਣਾ ਲੈਂਦੇ ਸੀ ਆਪਣਾ ਹਾਂਜੀ ਇਹ ਕਿੰਨਾ ਜਿਵੇਂ ਟਾਈਮ ਕਿੰਨਾ ਲੱਗਦਾ ਜਿਵੇਂ 30 ਕਿਲੋਮੀਟਰ ਚਲਾਉਣ ਨੂੰ 30 ਕਿਲੋਮੀਟਰ ਜੀ ਆਉਣ ਜਾਣ ਚ 1 ਘੰਟੇ ਦਾ ਸਫ਼ਰ ਆ ਜਾਂਦਾ ਜੀ 1 ਘੰਟੇ ਚ 30 ਕਿਲੋਮੀਟਰ ਕੱਢ ਦਿੰਦੇ ਆਉਣ ਜਾਣੇ 60 ਕਿਲੋਮੀਟਰ ਹੋ ਜਾਂਦਾ ਜੀ 1 ਘੰਟੇ ਦੇ ਵਿੱਚ100 ਕਿਲੋਮੀਟਰ ਚਲਾਇਆ ਜੀ ਆਪਣਾ ਸਿਲੀਗੁੜੀ ਤੋਂ ਸਿਲੀਗੁੜੀ ਤੋਂ ਸਿੱਕਮ 100 ਕਿਲੋਮੀਟਰ ਹੈ ਨੈਟ ਪੂਰੀਆਂ ਪਹਾੜੀਆਂ ਜ਼ਬਰਦਸਤ ਰੱਬ ਨੂੰ ਛੂਹਦੀਆਂ ਤੇ ਔਖਾ ਤਾਂ ਬਹੁਤ ਹੋਇਆ ਹੋਊਗਾ ਬਸ ਥਾਂ ਲੈ ਵੀ ਅੱਜ ਜਾ ਕੇ ਸਿੱਕਮ ਹੀ ਰੋਕਣਾ ਅੱਛਾ ਤੇ ਨਾਲੇ ਮੀਂਹ ਪੈਣ ਲੱਗ ਗਿਆ ਫੇਰ ਵੀ ਪਰਵਾਹ ਨਹੀਂ ਕੀਤੀ ਪੈਂਦੇ ਮੀਂਹ ਚ ਖਿੱਚੀ ਤੁਰੇ ਗਏ ਸਭ ਤੋਂ ਖੂਬਸੂਰਤ ਅਹਿਸਾਸ ਪਿਛਲੇ ਸਫ਼ਰ ਚ ਹੋਇਆ ਹੋਵੇ ਤੁਹਾਨੂੰ ਜਿਹੜਾ ਬਸ ਜੀ ਇੱਕ ਵਾਰੀ ਤਾਂ ਬੰਦੇ ਦਾ ਸਾਈਕਲ ਜੁੜ ਜਾਂਦਾ ਨਾ ਸਾਈਕਲ ਨਾਲ ਤਾਂ ਐਂ ਲੱਗਦਾ ਵੀ ਬਸ ਇਹੀ ਸਭ ਕੁਛ ਹੈ ਤਾਂ ਇਹੀ ਹੈ ਬੰਦੇ ਨੇ ਇੱਕ ਆਪਦੇ ਆਪ ਨੂੰ ਇੱਕ ਅਲੱਗ ਹੀ ਸਮਝਣ ਲੱਗ ਜਾਂਦਾ ਵੀ ਯਾਰ ਮੈਂ ਸਾਰਿਆਂ ਤੋਂ ਹਟ ਕੇ ਆ ਨਹੀਂ ਕੋਈ ਘਟਨਾ ਜਿਹੜੀ ਕੋਈ ਹੋਈ ਹੋਵੇ ਕੋਈ ਘਟਨਾ ਤੁਹਾਨੂੰ ਲੋਕ ਮਿਲੇ ਹੋਣ ਜਾਂ ਕੋਈ ਯਾਦ ਬਣੀ ਹੋਵੇ ਖੂਬਸੂਰਤ ਘਟਨਾ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਘਟਨਾਵਾਂ ਵੀ ਲੋਕ ਉਧਰ ਦੇ ਇਮਾਨਦਾਰ ਬਹੁਤ ਹੈ ਬਹੁਤ ਇਮਾਨਦਾਰ ਹੈ ਅਸੀਂ ਚਲਦੇ ਚਲਦੇ ਜ਼ਿਆਦਾਤਰ ਲੇਡੀਜ਼ ਕਰਦੀਆਂ ਉੱਥੇ ਜੇ ਰੈਸਟੋਰੈਂਟ ਹੋਟਲ ਢਾਬੇ ਤਾਂ ਮੇਰਾ ਪਰਸ ਵੀ ਰਹਿ ਗਿਆ ਬਟੂਆ ਵੀ ਰਹਿ ਗਿਆ ਮੈਂ 40 ਕਿਲੋਮੀਟਰ ਅੱਗੇ ਚਲਾ ਗਿਆ 40 ਕਿਲੋਮੀਟਰ ਅੱਗੇ ਚਲਾ ਗਿਆ ਤੇ ਇੱਕ ਕੇਰਲਾ ਦਾ ਬੰਦਾ ਸੀ ਮੈਂ ਰਾਹ ਪੁੱਛੀ ਜਾਂਦਾ ਸੀ ਉਹਦੇ ਕੋਲੋਂ ਤਾਂ ਉਹ ਕਹਿੰਦਾ ਯਾਰ ਇੱਕ ਸਕੂਟਰ ਤੇ ਆਇਆ ਬੰਦਾ ਕਹਿੰਦਾ ਤੇਰਾ ਮੋਟਰ ਪਰਸ ਤੇ ਉਹ ਕਿੱਥੇ ਹੈ ਆਪਣਾ ਮੋਬਾਈਲ ਜਦੋਂ ਮੈਂ ਦੇਖਿਆ ਹੈ ਨਹੀਂ ਸੀ ਤਾਂ ਕਹਿੰਦਾ ਇਹ ਪਿੱਛੇ ਔਰਤ ਹੈ ਇੱਕ ਉਹ ਤੁਹਾਨੂੰ ਬੁਲਾਈ ਜਾਂਦੀ ਹੈ ਤਾਂ ਉਹਨੇ ਮੈਂ ਉਹ ਕਿਹਾ ਪ੍ਰੋਫੈਸਰ ਸੀਗਾ ਉਹ ਮੈਂ ਮੇਰਾ ਸਾਈਕਲ ਫੜ ਕੇ ਰੱਖੋ ਤੇ ਮੈਂ ਪਿੱਛੇ ਜਾਣਾ ਉਹ ਵਿਚਾਰਾ ਸਾਈਕਲ ਫੜ ਕੇ ਖੜ ਗਿਆ ਤਾਂ ਉਹ ਮੋਟਰਸਾਈਕਲ ਤੇ ਬਹਾਇਆ ਮੁੰਡੇ ਨੇ 40 ਕਿਲੋਮੀਟਰ ਪਿੱਛੇ ਔਰਤ ਖੜੀ ਰੋਈ ਜਾਵੇ ਹੱਥ 'ਚ ਉਹਦੇ ਮੋਬਾਈਲ ਫੜਿਆ ਨਾਲੇ ਪਰਸ ਫੜਿਆ ਰੋਈ ਜਾਵੇ ਤਾਂ ਮੇਰੀਆਂ ਅੱਖਾਂ 'ਚ ਵੀ ਪਾਣੀ ਆ ਗਿਆ ਵੀ ਯਾਰ ਕਿੰਨੇ ਚੰਗੇ ਲੋਕ ਹੈ ਤੇ ਉਹਨੇ ਦਿੱਤਾ ਉਹ ਕਹਿੰਦੀ ਸਰਦਾਰ ਜੀ ਮੇਰਾ ਮਾਣ ਮਿਟ ਜਾਂਦਾ ਜੇ ਕਿਸੇ ਹੋਰ ਦੇ ਹੱਥ ਲੈਦਾ ਇਹ ਮੋਟਰਸਾਈਕਲ ਆ ਕਹਿੰਦਾ ਵੀ ਮੈਂ ਫੜਾ ਦੂੰਗਾ ਮੈਂ ਕਿਹਾ ਨਹੀਂ ਉਹਨੂੰ ਮੋੜ ਕੇ ਲਿਆ ਮੇਰੇ ਕੋਲੇ ਤਾਂ ਆਉਂਦੇ ਨੂੰ ਆ ਕੇ ਦੇਖਿਆ ਉਹ ਬੰਦਾ ਉੱਥੇ ਹੀ ਖੜਾ ਸਾਈਕਲ ਫੜ ਕੇ ਮੇਰਾ ਕਿੰਨੇ ਚੰਗੇ ਲੋਕ ਹੈ ਬਹੁਤ ਚੰਗੇ ਲੋਕ ਬਹੁਤ ਬਹੁਤ ਖੂਬਸੂਰਤ ਦੁਨੀਆ ਜੀ ਜਿਸ ਨਜ਼ਰ ਨਾਲ ਦੇਖੀ ਹੈ ਜਿਸ ਉਸ ਨਾਲ
ਸਭ ਤੋਂ ਕੋਈ ਖਤਰਨਾਕ ਐ ਹੋਇਆ ਵੀ ਯਾਰ ਪੰਗਾ ਹੀ ਲੈ ਲਿਆ? ਨਹੀਂ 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 ਜੀ, ਸਾਰਾ ਰਾਈ ਬਹੁਤ ਵਧੀਆ, ਚੰਗੇ ਤੋਂ ਚੰਗੇ, ਅੱਗੇ ਤੋਂ ਅੱਗੇ ਐ ਲੱਗਦਾ ਵੀ ਹੋਰ ਅੱਗੇ ਦੇਖੀਏ, ਹੋਰ ਅੱਗੇ ਜਾਈਏ, ਬੜੇ ਚੰਗੇ ਲੋਕ ਨੇ। ਨਹੀਂ ਲੋਕ ਤਾਂ ਚੰਗੇ ਨੇ, ਮਤਲਬ ਕੋਈ ਇਹੋ ਜਿਹਾ ਘਟਨਾ ਹੋਈ ਵੀ ਯਾਰ ਅੱਜ ਤਾਂ ਫਾਸੀ ਗਏ ਯਾਰ? ਨਹੀਂ ਨਹੀਂ, ਮੇਰੇ ਹਿਸਾਬ ਚ ਨਹੀਂ ਹੋਇਆ ਇਹੋ ਜਿਹਾ ਕੁਛ। ਅੱਛਾ, ਦੈਟਸ ਗ੍ਰੇਟ, ਦੈਟਸ ਗ੍ਰੇਟ। ਨਹੀਂ ਹੋਇਆ, ਹੋਊਗਾ ਵੀ ਨਹੀਂ। ਬਹੁਤ ਇਹੀ ਅਹਿਸਾਸ ਚਾਹੀਦਾ, ਇਹੀ ਹੈ। ਬਹੁਤ ਬਹੁਤ ਸ਼ੁਕਰੀਆ। ਤੇ ਤੁਸੀਂ ਕੀ ਕਹਿਣਾ ਚਾਹੋਗੇ ਜਿਹੜੇ ਯਾਤਰਾ ਤੇ ਚੱਲੇ ਹੈਗੇ ਨੇ ਸਾਥੀ? ਚਲੋ ਦੇਖੋ, ਇਹਨਾਂ ਦੇ ਅੰਦਰ ਜਿਹੜੀ ਇਹ ਭਾਵਨਾ ਹੈ ਜੀ, ਅਸੀਂ ਕੁਛ ਕਰਕੇ ਦਿਖਾਉਣਾ ਲੋਕ ਤੋਂ ਵੱਖਰਾ ਜੀ, ਇਹ ਇਹਨਾਂ ਦੀ ਆਪਣੀ ਹਿੰਮਤ ਹੈ, ਆਪਣੇ ਇਹਨਾਂ ਦਾ ਉਤਸ਼ਾਹ ਹੈ ਜੀ, ਲੋਕਾਂ ਵਾਸਤੇ ਗਾਈਡਲਾਈਨ ਹੈ, ਵਧੀਆ ਗੱਲ ਹੈ। ਹੋਰ ਬਹੁਤ ਲੋਕ ਸਿੱਖਣਗੇ, ਇਹ ਨਵਾਂ ਆ ਕੇ ਆਪਦਾ ਨਿੱਜੀ ਤਜਰਬਾ ਲੋਕਾਂ ਸਾਹਮਣੇ ਪੇਸ਼ ਕਰਨਗੇ, ਉੱਥੋਂ ਦੀ ਕਲਚਰ, ਉੱਥੋਂ ਦੀ ਭੂਗੋਲਿਕ ਸਥਿਤੀ, ਉੱਥੋਂ ਦੇ ਲੋਕਾਂ ਦਾ ਮੇਲ ਮਿਲਾਪ ਸਾਰਾ ਕੁਛ ਸਾਡੇ ਸਾਹਮਣੇ ਪੇਸ਼ ਕਰਨਗੇ, ਤੇ ਆਪਾਂ ਉਹਨਾਂ ਤੋਂ ਬਹੁਤ ਕੁਛ ਸਿੱਖਾਂਗੇ। ਬਿਲਕੁਲ ਬਿਲਕੁਲ। ਚਲੋ ਠੀਕ ਹੈ ਦੋਸਤੋ, ਬੈਸਟ ਆਫ ਲੱਕ। ਠੀਕ ਹੈ ਜੀ, ਓਕੇ ਜੀ, ਬੈਸਟ ਵਿਸ਼ਸ ਰੱਖ ਦਿਓ।